ਇਹ ਮੌਲਾਨਾ ਰੋਮ ਜੀ ਨੇ ਤਿੰਨ ਚੀਜ਼ਾਂ ਫਰੀਦ ਜੀ ਨੂੰ ਝੋਲੀ 'ਚ ਪਾਈਆਂ, ਉਹ ਦਿਲ ਕਰਦਾ ਸਾਂਝੀਆਂ। ਪਹਿਲੀ ਤਾਂ ਜੋ ਅਸੀਂ ਸੁਣ ਲਈ ਹੈ, ਮੌਲਾਨਾ ਰੋਮ ਕਹਿੰਦੇ ਬੱਚਿਆ ਫੁਰਨਾ ਨਾ ਬਣਾ, ਗੱਲ ਗਿਣਤੀ ਦੀ ਨਹੀਂ, ਬਾਕੀ ਦਾਣੇ ਵੀ ਛਕ ਲੈਂਦਾ, ਗੱਲ ਹੈ ਤੇਰੇ ਦਾਣੇ 'ਤੇ ਉਹਦੀ ਨਜ਼ਰ ਸੀ, ਉਹਦੀ ਨਜ਼ਰ ਨਾ ਹੋਵੇ ਇਹ ਨਾ ਭੁੱਲੀ। ਮੈਨੂੰ ਉਹ ਦੂਜਾ ਬਚਨ ਬੜਾ ਵੱਜਿਆ ਜੀ, ਮੌਲਾਨਾ ਰੋਮ ਨੇ ਫਰੀਦ ਜੀ ਨੂੰ ਇੱਕ ਅਗਲਾ ਬਚਨ ਦੂਜਾ ਦਿੱਤਾ, ਕਿਉਂ ਪਤਾ ਲੱਗਾ ਵੀ ਕੁਰਾਨ ਜਵਾਨੀ ਕੰਠ ਇਹ ਬੱਚੇ ਨੂੰ ਅਗਲੀ ਵਿਦਿਆ ਦਿੱਤੀ ਜਾਵੇ। ਮੌਲਾਨਾ ਰੋਮ ਗਲਵੱਕੜੀ 'ਚ ਲੈ ਕੇ ਫਰੀਦ ਜੀ ਨੂੰ ਬਚਪਨ 'ਚ ਕਹਿੰਦੇ ਪੁੱਤਰ ਬੇਟਾ ਬੱਚਿਆ ਇੱਕ ਗੱਲ ਪੱਲੇ ਬੰਨੇਗਾ। ਫਰੀਦ ਜੀ ਕਹਿੰਦੇ ਦੱਸੋ ਮੌਲਾਨਾ ਰੋਮ ਜੀ। ਮੌਲਾਨਾ ਰੋਮ ਕਹਿੰਦੇ ਆਪਣੀ ਜੀਵਨ ਦੇ ਵਿੱਚ ਸਬਰ ਅਤੇ ਨਦਰ ਦਾ ਰਸਤਾ ਨਾ ਛੱਡੀ। ਬੜਾ ਧਿਆਨ ਦੇਣਾ, ਤੁਹਾਡੇ ਲਈ ਬੜਾ ਕੰਮ ਆਉਣ ਵਾਲਾ ਬਚਨ। ਵੀ ਜੇ ਇਹ ਲਾਈਨ ਫੜੀ ਹੈ ਨਾ ਨਿਰੰਕਾਰ ਦੀ, ਗੁਰੂ ਘਰ ਦੀ, ਅਤੇ ਆਪਣੇ ਜੀਵਨ ਵਿੱਚ ਸਬਰ ਅਤੇ ਨਦਰ ਆ ਰਸਤਾ ਨਾ ਛੱਡਣੀ। ਜੇ ਕੁਝ ਹੋਇਆ ਤੇਰੀ ਨਜ਼ਰ ਨੇ ਕੀਤਾ, ਜੇ ਅੰਮ੍ਰਿਤ ਵੇਲੇ ਉੱਠ ਪਏ ਤਾਂ ਤੇਰੀ ਨਜ਼ਰ ਨੇ, ਜੇ ਕੁਰਾਨ ਜਵਾਨੀ ਕੰਠ ਹੈ ਤਾਂ ਤੇਰੀ ਨਜ਼ਰ ਨੇ, ਜੇ ਅਭਿਆਸ 'ਚ ਉਹਨੇ ਭਾਰਤਾ ਤਾਂ ਤੇਰੀ ਨਜ਼ਰ ਨੇ, ਜੇ ਵੀਰਵਾਰ 'ਤੇ ਉਹਨੇ ਕੀਰਤਨ 'ਚ ਲੈ ਆਉਂਦਾ ਤਾਂ ਉਹਦੀ ਨਜ਼ਰ ਨੇ, ਜੇ ਕੀਰਤਨ ਚੰਗਾ ਹੋ ਗਿਆ ਤਾਂ ਉਹਦੀ ਨਜ਼ਰ ਨੇ, ਗੱਜ ਕੇ ਆਖੋ ਸਤਨਾ, ਇਹ ਰਸਤਾ ਨਾ ਛੱਡ ਦੇਈ। ਇਹ ਹੱਥ ਜੋੜ ਕੇ ਬੇਨਤੀ ਜੇ ਕਹਿੰਦੇ ਕਰਮਾਂ ਵਿੱਚ ਜਿੰਨਾ ਲਿਖਿਆ ਵੀ ਹੋਵੇ ਨਾ, ਅਤੇ ਗੁਰੂ ਗੋਬਿੰਦ ਸਿੰਘ ਜੀ ਜੇ ਨਜ਼ਰ ਵਾਲਾ ਰਸਤਾ ਤੁਸੀਂ ਅਖਤਿਆਰ ਕੀਤਾ ਹੋਵੇ ਤਾਂ ਗੁਰੂ ਗੋਬਿੰਦ ਸਿੰਘ ਕਹਿੰਦੇ ਜਿੰਨਾ ਲਿਖਿਆ ਮੇਰਾ ਦਿਲ ਕਰਦਾ ਦੂਣਾ ਪਾ ਦੇ। ਆਸਾ ਜੀ ਵਾਰ ਵਿੱਚ ਤੁਸੀਂ ਪੜ੍ਹਦੇ ਹੋ ਚਾਕਰ ਲੱਗੇ ਚਾਕਰੀ, ਚਾਕਰ ਲੱਗੇ ਕਹਿੰਦੇ ਜੇ ਚਾਕਰ ਬਣ ਕੇ ਰਹਿ, ਨਦਰ ਹਰ ਵੇਲੇ ਉਹ ਯਾਦ ਰੱਖ ਮੈਂ ਨਾ ਆਣ ਦੇ ਚਾਕਰ ਬਣ। ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ, ਕਹਿੰਦੇ ਹੁਰਮਤ ਤਿਸਨੋਂ ਅਗਲੀ ਉਹ ਵਜੋਂ ਵੀ ਦੂਣਾ ਖਾਏ। ਆਖੋ ਸਤਨਾਮ। ਕਹਿੰਦੇ ਉਹਨੂੰ ਉਹਦਾ ਗੁਰੂ ਕਹਿੰਦਾ ਵੀ ਦੂਣਾ ਦੇ ਦਿਆਂ ਦੂਣਾ, ਇਹਨੂੰ ਨਦਰ ਯਾਦ ਏ, ਹੁਰਮਤ ਤੇ ਸੁਨੋਗਲੀ ਵਜੋਂ ਵੀ ਦੂਣਾ ਖਾਏ। ਤੇ ਕਹਿੰਦੇ ਜੇ ਨਦਰ ਭੁੱਲ ਜੇ ਗੁੱਸਾ ਨਾ ਕਰਿਓ, ਕਈ ਵਾਰੀ ਨਦਰ ਭੁੱਲ ਜੇ ਬੰਦਾ ਆਪਣੇ ਮੁਰਸ਼ਦ ਦੇ ਬਰਾਬਰ ਤੇ ਖੜਾ ਹੋ ਜਾਂਦਾ, ਨਦਰ ਭੁੱਲ ਜੇ ਉਹਦੇ ਬਰਾਬਰ ਤੇ ਆਪਣੇ ਮੁਰਸ਼ਦ ਨੂੰ ਵੀ ਕਹਿ ਦਿੰਦਾ ਜਿਹੜੀ ਤੇਰੀ ਵੀ ਥੋੜ੍ਹੀ ਬਹੁਤੀ ਜੈ ਜੈਕਾਰ ਹੈ ਮੇਰੇ ਕਰਕੇ ਹੀ ਹੈ, ਮੈਂ ਕੰਮ ਨਾ ਕਰਦਾ ਤੂੰ ਕੀ ਕਰ ਸਕਦਾ, ਦੱਸੋ ਨਹੀਂ ਖਲੋਤਾ ਪੈਂਦੇ ਖਾਂ। ਛੇਵੇਂ ਪਾਤਸ਼ਾਹ ਸਾਹਮਣੇ ਖੜ ਗਿਆ ਸੀ ਨਾ, ਇਸ ਕਰਕੇ ਵੀ ਆਪੇ ਤਰਸ ਪਿਓ ਹੀ ਗੁਣ ਨਹੀਂ ਸੀ ਆਇਆ। ਛੇਵੇਂ ਪਾਤਸ਼ਾਹ ਤੇ ਪੈਂਦੇ ਖਾਂ ਸਾਹਮਣੇ ਅੰਮਣੇ ਹੋ ਗਏ ਸੀ, ਤੇ ਪੈਂਦੇ ਖਾਂ ਕਹਿੰਦਾ ਜੀ ਜਿੰਨੇ ਦਾਤ ਤੁਹਾਨੂੰ ਆਉਂਦੇ ਮੈਨੂੰ ਸਭ ਪਤਾ, ਆਖੋ ਸਤਨਾਮ। ਉਹ ਨਦਰ ਦਾ ਰਾਹ ਨਹੀਂ ਸੀ, ਸੱਤਾ ਤੇ ਬਲਵੰਡਾ
ਜਦ ਤੱਕ ਆਪੇ ਤਰਸ ਪਿਓ ਦਾ ਨਹੀਂ ਰਾਹ ਗਾ ਸੀ, ਦੱਸੋ ਗੁਰੂ ਅਰਜਨ ਦੇਵ ਜੀ ਦੇ ਸਾਹਮਣੇ ਖੜੇ ਹੋ ਗਏ ਆਖੋ ਸਤਨਾਮ। ਜਦੋਂ ਆਪੇ ਤਰਸ ਪਿਓ ਦਾ ਰਾਹ ਫੜਿਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਚ ਮਹਾਰਾਜ ਨੇ ਪਾ ਦਿੱਤਾ। ਇਹ ਐਸੀ ਬਿਮਾਰੀ ਮੈਂ ਦੀ, ਇਹ ਕਿਤੇ ਜ਼ਿੰਦਗੀ ਚੋਂ ਨਾ ਨਿਕਲੇ, ਨਦਰ ਦਾ ਰਸਤਾ ਨਾ ਆਵੇ, ਤੇ ਕਈ ਵਾਰੀ ਬੰਦਾ ਆਪਣੇ ਗੁਰੂ ਤੇ ਆਪਣੇ ਮੁਰਸ਼ਦ ਦੇ ਸਾਹਮਣੇ ਵੀ ਬਰਾਬਰ ਤੇ ਖੜਾ ਹੋ ਜਾਂਦਾ, ਜਾਂ ਮੈਂ ਵੀ ਤੇਰੇ ਸਾਹਮਣੇ ਆ ਕੰਮ ਕਰੂੰਗਾ। ਤੇ ਆਸਾ ਜੀ ਦੀ ਵਾਰ ਚ ਉਹਦੇ ਬਾਰੇ ਕੀ ਲਿਖਿਆ, ਖਸਮੇ ਕਰੇ ਬਰਾਬਰੀ, ਖਸਮੇ ਕਰੇ ਬਰਾਬਰੀ ਫਿਰ ਗੈਰਤ, ਕਹਿੰਦੇ ਵਜੋ ਗਵਾਏ ਅਗਲਾ, ਕਹਿੰਦੇ ਜੋ ਕੁਝ ਪਿਆ ਹੁੰਦਾ ਸਭ ਕੁਝ ਗੁਆ ਕੇ ਬਹਿ ਜਾਂਦਾ, ਮੋਹੇ ਮੋਹ ਪਾਣਾ ਖਾ ਕਿੱਡੀ ਵੇਖ ਲਓ ਹੋਮੇ ਭੈੜੀ ਚੀਜ਼ ਹੈ, ਨਾ ਜਾਵੇ ਤੇ ਆਸਾ ਜੀ ਦੀ ਵਾਰ ਕਹਿੰਦੀ ਕਈ ਵਾਰੀ ਖਸਮ ਦੇ ਬਰਾਬਰ ਵੀ ਖੜੇ ਹੋ ਸਕਦਾ ਹੈ, ਐਡੀ ਭੈੜੀ ਬਿਮਾਰੀ। ਮੌਲਾਨਾ ਰੋਮ ਨੇ ਫਰੀਦ ਜੀ ਨੂੰ ਇੱਕ ਪਿਆਰਾ ਰਸਤਾ ਦਿੱਤਾ, ਕਹਿੰਦੇ ਬੇਟਾ ਸਬਰ ਤੇ ਨਦਰ ਦਾ ਰਸਤਾ ਜ਼ਿੰਦਗੀ ਕਦੀ ਨਾ ਛੱਡੀ, ਸਬਰ ਤੇ ਨਦਰ, ਜੋ ਕੁਝ ਅਭਿਆਸ ਭਾਤਾ, ਜੋ ਸੇਵਾ ਲੈ ਲਈ, 10,000 ਬੱਚੇ ਕੋਲ ਸੁਣਨ ਦੀ ਸੇਵਾ ਲੈ ਲਈ, ਕਿਸੇ ਬੱਚੇ ਕੋਲੋਂ ਜਵਾਨੀ ਬਾਣੀ ਕੰਠ ਦੀ ਸੇਵਾ ਲੈ ਲਈ, ਜੋ ਕੁਝ ਹੋਇਆ ਤੇਰੀ ਨਦਰ ਨਾਲ, ਤੇ ਦੂਜਾ ਰਸਤਾ ਸਬਰ ਦਾ, ਗੱਜ ਕੇ ਆਖੋ ਸਤਨਾਮ। ਇਹ ਬੜਾ ਪੱਲੇ ਬੰਨਣ ਵਾਲਾ ਬਚਨ ਜੇ ਸਬਰ, ਫਰੀਦ ਜੀ ਦੀ ਆਪਣੀ ਬਾਣੀ ਹੈ, ਫਿਰ ਦਰਵੇਸਾਂ ਨੂੰ ਲੋੜੀਏ ਰੁੱਖਾਂ ਦੀ ਜਰਾਂ। ਇਹ ਦੂਜਾ ਬਚਨ ਮੌਲਾਨਾ ਰੋਮ ਨੇ ਫਰੀਦ ਜੀ ਨੂੰ ਬਚਪਨ 'ਚ ਕੀਤਾ, ਸਬਰ ਤੇ ਨਦਰ ਦਾ ਰਸਤਾ ਨਹੀਂ ਛੱਡਣਾ, ਤੁਸੀਂ ਵੀ ਪੱਲੇ ਬੰਨਿਓ। ਤੇ ਤੀਜਾ ਬਚਨ ਕੀਤਾ ਫਰੀਦ ਜੀ ਨੂੰ ਮੌਲਾਨਾ ਰੋਮ ਨੇ, ਕਹਿੰਦੇ ਬੱਚਿਆ ਜਿਹੜੇ ਦਿਨ ਦੀ ਉਮੀਦ ਹੈ, ਬੜੇ ਧਿਆਨ ਨਾਲ ਸੁਣਨਾ ਤੀਜਾ ਬਚਨ, ਮੌਲਾਨਾ ਰੋਮ ਕਹਿੰਦੇ ਫਰੀਦ ਨੂੰ ਬਚਪਨ 'ਚ, ਕਹਿੰਦੇ ਜਿਹੜੇ ਦਿਨ ਦੀ ਤੇਰੇ ਜ਼ਿੰਦਗੀ 'ਚ ਉਡੀਕ ਕੇ ਅਜੇ ਆਇਆ ਨਹੀਂ, ਪਰ ਉਡੀਕ ਨਾ ਛੱਡੀ ਆਏਗਾ ਜ਼ਰੂਰ, ਬੜਾ ਧਿਆਨ ਰੱਖਣਾ। ਇਹਦਾ ਕੀ ਅਰਥ ਹੈ, ਉਮੀਦ ਨਹੀਂ ਛੱਡਣੀ ਚਾਹੀਦੀ, ਗੱਜ ਕੇ ਆਖੋ ਸਤਨਾਮ। ਮੌਲਾਨਾ ਰੋਮ ਕਹਿੰਦੇ ਜਿਹੜੇ ਦਿਨ ਦੀ ਤੈਨੂੰ ਉਡੀਕ ਹੈ, ਅਜੇ ਦਿਨ ਤੇਰੀ ਜ਼ਿੰਦਗੀ 'ਚ ਨਹੀਂ ਆਇਆ ਪ੍ਰਾਪਤੀ ਦਾ, ਪਰ ਉਮੀਦ ਨਾ ਛੱਡੀ, ਜਿਹੜੇ ਉਮੀਦ ਛੱਡ ਜਾਂਦੇ ਨੇ ਉਹਨਾਂ ਨੂੰ ਉਹ ਦਿਨ ਨਹੀਂ ਮਿਲਦਾ, ਜਿਹੜੇ ਉਮੀਦ ਨਾ ਛੱਡਣ। ਅਤੇ ਮੌਲਾਨਾ ਰੋਮ ਕਹਿੰਦੇ ਹਰ ਦਿਨ ਤੋਂ ਬਾਅਦ ਰਾਤ ਜ਼ਰੂਰ ਆਉਂਦੀ ਹੈ, ਹਰ ਰਾਤ ਤੋਂ ਬਾਅਦ ਦਿਨ ਜ਼ਰੂਰ ਆਉਂਦਾ, ਹਰ ਪ੍ਰਭਾਤ ਤੋਂ ਬਾਅਦ ਰਾਤ ਆਉਂਦੀ ਹੈ, ਰਾਤ ਤੋਂ ਬਾਅਦ ਪ੍ਰਭਾਤ ਆਉਂਦੀ ਹੈ, ਉਡੀਕ ਨਾ ਛੱਡੀ ਫਰੀਦ, ਇੱਕ ਦਿਨ ਜਿਹੜੀ ਪ੍ਰਭਾਤ ਤੇਰੇ ਜੀਵਨ 'ਚ ਆਉਣੀ ਹੈ, ਜੇ ਉਡੀਕ ਨਹੀਂ ਛੱਡੇਗਾ ਤਾਂ ਜ਼ਰੂਰ ਆ ਜਾਏਗੀ। ਤੁਸੀਂ ਵੀ ਸਾਰੇ ਉਡੀਕ ਨਾ ਛੱਡ ਦੇਣਾ ਧੰਨ ਸੋ ਵੇਲਾ, ਉਡੀਕ ਨਾ ਛੱਡ ਦੇਣਾ ਉਠਤ ਬੈਠਤ ਸੋਵਤ ਜਾਗਤ ਇਹ ਮਨ, ਉਡੀਕ ਨਾ ਛੱਡ ਦੇਣਾ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ, ਉਡੀਕ ਨਾ ਛੱਡ ਦੇਣਾ ਗਰੀਬ ਨਵਾਜ ਸੁੱਤਿਆਂ ਗੁਰੂ, ਕਦੀ ਤੇ ਆਏਗਾ ਨਾ ਦੇ ਆਖੋ ਸਤਨਾਮ।